ਹੈਲੋ एवरीवन, ਇਹ ਵਾਲੇ ਨੈਕਲੈਸ ਨੂੰ ਦੇਖ ਕੇ ਕੋਈ ਦੱਸ ਸਕਦਾ ਹੈ ਕਿ ਮੈਂ ਪੁਰਾਣੇ ਈਅਰਿੰਗਸ ਨੂੰ ਯੂਜ਼ ਕਰਕੇ ਬਣਾਇਆ ਹੈ। ਅੱਜ ਮੈਂ ਇਹ ਐਲੀਗੈਂਟ ਪਰਲ ਨੈਕਲੈਸ ਸੈੱਟ ਨੂੰ ਇਸ ਡਿਜ਼ਾਈਨ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਕਿ ਇਸ ਨੂੰ ਰਾਇਲ ਲੁੱਕ ਦੇਣ ਲਈ ਮੈਂ ਇਹਦੇ 'ਚ ਬਾਈਸਟ ਪਰਲ ਸੈਂਟਰ ਵਿੱਚ ਕੁੰਦਨ ਅਤੇ ਰੈੱਡ ਬੀਡਸ ਯੂਜ਼ ਕੀਤੇ ਨੇ। ਸਭ ਤੋਂ ਪਹਿਲਾਂ ਮੈਂ ਪਰਲਸ ਨੂੰ ਇੱਕੋ ਲੈਂਥ ਦੇ ਵਿੱਚ ਸਟਾਰਟ ਕੀਤਾ ਹੈ ਤਾਂ ਕਿ ਨੈਕਲੈਸ ਨੀਟ ਅਤੇ ਬੈਲੈਂਸ ਲੱਗੇ। ਇਸ ਤੋਂ ਬਾਅਦ ਪੈਂਡਲ ਨੂੰ ਸੈਂਟਰ ਵਿੱਚ ਕੇਅਰਫੁਲੀ ਅਟੈਚ ਕੀਤਾ, ਜਿਸ ਨਾਲ ਇਹ ਪੂਰਾ ਡਿਜ਼ਾਈਨ ਹੋਰ ਵੀ ਕਲਾਸੀ ਲੱਗ ਰਿਹਾ ਹੈ। ਨੈਕਲੈਸ ਦੇ ਸਾਈਡ 'ਤੇ ਮੈਂ ਗੋਲਡਨ ਫਿਨਿਸ਼ਿੰਗ ਦਿੱਤੀ ਹੈ ਤਾਂ ਜੋ ਇਸ ਦੇ ਵਿੱਚ ਟ੍ਰੈਡੀਸ਼ਨਲ ਟੱਚ ਇਸ ਨੂੰ ਟ੍ਰੈਡੀਸ਼ਨਲ ਟੱਚ ਦਿੰਦੀ ਹੈ। ਬੈਕ ਸਾਈਡ 'ਤੇ ਮੈਂ ਐਡਜਸਟੇਬਲ ਡੋਰੀ ਐਡ ਕੀਤੀ ਹੈ ਤਾਂ ਜੋ ਨੈਕਲੈਸ ਕੰਫਰਟੇਬਲ ਅਤੇ ਸਟਾਈਲਿਸ਼ ਦੋਨੋਂ ਲੱਗੇ। ਇਸ ਡਿਜ਼ਾਈਨ ਨੂੰ ਤੁਸੀਂ ਵੈਡਿੰਗ, ਫੈਸਟੀਵਲ ਅਤੇ ਕਿਸੇ ਹੋਰ ਵੀ ਫੰਕਸ਼ਨ 'ਤੇ ਕਿਸੇ ਵੀ ਟ੍ਰੈਡੀਸ਼ਨਲ ਆਊਟਫਿਟ ਨਾਲ ਇਸ ਨੂੰ ਵੇਅਰ ਕਰ ਸਕਦੇ ਹੋ, ਜੋ ਬਹੁਤ ਹੀ ਬਿਊਟੀਫੁਲ ਲੱਗਦਾ ਹੈ। ਵੀਡੀਓ ਕਿਵੇਂ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ।